गुड़ लिया मां होर भी ਇੱਕ ਡਾਲਾ कितने पे सारे च ढोली च किसे च ਆਹ टंक च ਹਾਏ ਨਹੀਂ ਪੇਟੀਆਂ ਦੇ ਸਾਹਮਣੇ ਤੇ ਤਾਂ ਪੀਪੀ ਪਈ ਹੈ ਸਾਹਮਣੇ अच्छा वो वड्डी सारी हल्के डाले गुड़ मैं हाथ धोया मैं भी सेब का कहते पईया सेब का ਇੱਧਰ ਵੀ ਕਰਨਾ ਹੈ ਕਿ ਮੈਂ ਤਾਂ ਪੀਪੀ ਚ ਕਹਿੰਦੇ ਨਾ ਆਪਾਂ हाँ मंडी वाले इसी ਇੱਧਰ ਇੱਕ ਪੀਪੀ ਚ ਪੜਨਾ आवे च पईया किधर पईया ਇੱਧਰ ਲੰਮੀ ਪੀਪੀ ਨਮਾਰੀ इधर ਦੁੱਧ ਵਾਲੀ ਜਿਹੜੀ आहा ਹਾਂ ਲੈ आ ले ਬਸ ਇਹ ਦੇ ਦੇ तेरे नाल च कट के और बाहर के भुख लगती है दोपहरे है ना ਆ ਸਿਰ ਤੇ ਦੁੱਧ ਵਾਲੀ ਤਾਂ ਮੈਂ ਉੱਥੇ ਦੋ ਖਾ ਲਈ ਸੀ आ देखी ਬਾਟੀ ਖਾਣੀ सिर बड़ा दुखता जो भुख लगी हो जाए दुखता है भुख ना ਉਹ ਬਣਾ ਲਈ आ देखिए बरीक वाला है ना इलायची पा के ਵਿੱਚ ਚਾਟ ਦੇ ਇੱਕ ਸਵਾਦ ਵਧੀਆ ਬਣਦੀ ਇਲਾਇਚੀ ਟੇਸਟ ਜਾ ਚੱਲ ਨਾਲ ਵਧੀਆ ਲੱਗਦਾ ਚੱਲ ਰਹਿਣ ਦੇ ਆਈ ਬਣਾ ਸੇ ਕੋਈ ਖਾਤੇ ਹੋ है ना आ गुड़ किन्ने रुपए किलो लेनी हुंदी है ਆ ਤਾਂ ਪੈਣੀ ਹੁੰਦੀ हां किन्ने रुपए किलो ਕਰਨਾ मंजा चक के ਬਸ ਮੰਜਾ ਨਾ हां कितने लाना मंजा मंजा कितने लाना मिट्टी मंजा ਉਹ ਕੂਲਰ ਬੰਦ ਕਰਿਆ उधर ਆ ਸਾਈਕਲ ਨਾਲ ਲਾ ਦੇ ਪਰ ਸਿੱਕੀ ਹੋਣਾ ਨਾ ਮੰਜਾ ਪਰ ਮੂੰਹ ਦਾ ਖਰਾਬ ਕਰ ਦੇ ਆ ਮੂੰਹ ਦਾ ਐ ਕੀ ਲਾ ਦੇ ਆ ਬਾਰੀਆਂ ਦੇ ਤੇ ਕਰਨਾ ਮੈਨੇ ਹਾਂ ਬੱਟਾ ਜਾਈ ਤੇ ਕਰਨਾ तो उधर पे रखना है इधर रखना ਆ क्या तो मेरा भी इधर रखते हैं तेरे पास है ना ਇਹਨੂੰ ਅੰਦਰ ਹੀ ਧਰਿਆ 2 ਦਿਨ ਤੋਂ ਪਤਾ ਲੱਗ हाँ कणियां पै जाणगियां ਇੱਥੇ ਹੋਰ चुल्ला ढकना है ਰੱਖ ਨਹੀਂ ਕਰ ਇਹ ਤਾਂ ਸਿਰ ਨਹੀਂ ਮਾਰਦਾ ਪਹਿਲਾਂ ਵੇਖਾ ਸੂਲ ਦਾ ਕਾਇ ਸੂਲ ਨਾ ਇਹ ਉਹਨੇ ਨਹੀਂ ਆਉਂਦਾ का तत्तगा ना खा मामा चक नहीं तू आगे बाती ना ਇਹ ਤਾਂ ਨਹੀਂ ਖਰੇ ਜਾ ਪੀ हाँ चक तो लई दे किथे ना ਬਾਕੀ ਲਈ ਫਿਰਦਾ तू तो बस च आउंदे इन्नी गर्मी मन्नी चल गए मैं कहा बड़ी गर्मी है ਮੇਰਾ ਬੁਰਾ ਹਾਲ ਹੋਇਆ ਪਿਆ ਮੇਰਾ ਗਰਮੀ आ गया मी आ गया ਗਰਮੀ ਤੇ ਤਾਂ ਜੋਨ ਹੀ ਨਹੀਂ वो आ गया कणियां ਆ ਤਾਂ ਗੰਗਾ ਤੇ ਮਾਫੀ ਜਨੀ ਵੀ ਹਵਾ ਦੇ ਮੰਗ ਰਹਾ बीबी को समान तो नहीं हो चकना वाला बाहर बहुत वधिया जी नानके आए हुए हैं मीह पई जाता तो मीह के गर्म गर्म बीबी ने बना दी सेवियां गुड़ वाली बहुत मजा आया इंजॉय करांगे पूरा हुण
ਇਹਨਾਂ ਨੂੰ ਤਾਂ ਖੜੀਆਂ ਰਹਿੰਦੇ ਬਾਹਰ, ਟੋਕਰਾ ਤਾਂ ਅੱਧੇ ਅੰਦਰ। ਆ ਗਈ ਇੱਕ ਮਿੰਟ ਦੀ ਜੇ ਸੇਵੀਆਂ ਖਾ ਜਾਂਦੇ ਪਹਿਲਾਂ ਸਿੱਟੀ ਹੋਣੀ ਆ। ਹੋਰ ਉਹਨੂੰ ਸਿੱਟਣਾ ਇੱਕ ਛੇਟੀ ਆ ਭੱਜ ਮੇਰੀਆਂ ਸੇਵੀਆਂ ਦੀਆਂ ਨਹੀਂ। वो सेवनों को बैठा अरे मियां तो पारे ना बड़े दलोरे ने अच्छा हां पारे दलोरा डल के चल कोई ना उन्होंने नंद नहीं रहा ये चीज़ दी तेज हो गया। अच्छा दीदी तेज हो गया जी मम्मा बाप रे टोकरा थे तेरे बच्चा तो ता जाऊ चले ना फिर चढ़ जाएंगे ना ना आजा आजा भज्जा हाय नी ये फिर सिट्टिया जाऊ हुण बाड़ा हो गया फिर सिट्टा आजा आजा ना फिर पे लीड़े भेज जान भेज जान घर बना लेना होना था बीमार ना हो जी रहने दे बस आजा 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 बस बहुत ना ले जा बीमार हो जाए जुकाम लग जो बाला तेज हो गया मीह बाला तेज हो गया हरफ देख हरफ आजा बीमार हो जाएगा पुत्त तेरी बाटी च पाने हूँ ऐ भी ठंड जी कर गया है ना स्वाद बनया है ना और ਉਹਦੇ ਨਾਲ ਅਸੀਂ ਤਾਂ ਕਈ ਵਾਰੀ ਗੋੜਾ ਲਗੇ ਵਿੱਚ ਦੇਸੀ ਘਿਓ ਪਾ ਦਿੰਦੀ ਪੂਰੀ ਸਵਾਦ ਕੜਾਈ ਪੱਲੜ ਉਹਦੇ ਉੱਤੇ ਧਰਨ ਵਾਲਾ ਹੈ ਤੇ ਨਾਟ ਜੜੇ ਜਾਣ ਤੇ ਲੋਹੇ ਦੀ ਫਿਰ ਉਹ ਢੱਕਣ ਨਾ ਹੋਵੇ ਉਹਦੇ ਉੱਤੇ ਕੱਲ ਉਹ ਫਿਰ ਮਸ਼ੀਨ ਕੋਲੇ ਇੱਟ ਮਾਰੀ ਕਹਾਂ ਹਨੂਮਾਨ ਨੇ ਹੋਰ ਉਹ ਕੁੰਜੇ ਤੋਂ ਆਓ ਪੁੰਜਰੀ ਮਸ਼ੀਨ ਤੇ ਮਾਮਾ ਥੱਲੇ ਖੜਾ ਸੀ ਬੜਾ ਕਦੇਣੇ ਦਿੱਤੀ ਨਾ ਮਾਮਾ ਥੱਲੇ ਖੜਾ ਸੀ ਥੱਲੇ ਕਿਉਂ ਥੱਲੇ ਕੋਈ ਖੜਾ ਨਹੀਂ ਸੀ ਜਦੋਂ ਖੜਦਾ ਹਾਏ ਜੇ ਥੱਲੇ ਖੜਾ ਹੁੰਦਾ ਸਿਰ ਚ ਵੱਜਦੀ ਮਾਮੇ ਦੇ ਦਾ ਹਨਾ ਇਹ ਤਾਂ ਬਾਹਰ ਤਾਂ ਪਾਉਂਦੇ ਆ ਭਾਈ ਨਹੀਂ ਸੱਤ ਤਾਂ ਵੱਜਦੀ ਵੀ ਫਿਰ ਪੂਰੀ ਭੈੜੀ ਇੱਕ ਸਿਰ ਚ ਵੱਜਦੀ ਵੇਚਨੇ ਤਾਂ ਮਾਰਨਾ ਸਿਰ ਕਿੱਟਾਂ ਬੁੜੀਆਂ ਦੇ ਹਨੂਮਾਨ ਨਾਲੇ ਗੁੱਸੇ ਜੀ ਮਾਰਦੇ ਆ ਕਿ ਉਸ ਤੇ ਦਵਾ ਮਾਰਦੇ ਆਏ ਮਾਰੀ ਨੂੰ ਬਨੇਰੇ ਪੱਟ ਦਿੰਦੇ ਆ ਛੱਡਦੇ ਆ स्वाद बढ़िया और टेस्टी बना
ਗੁੱਡ ਵੈਰੀ ਗੁੱਡ